ਲਓ ਜੀ ਹੁਣ ਆਪਾਂ ਹੈਪੀ ਨਿਊ ਈਅਰ ਵਾਸਤੇ ਆ ਜਿਹੜਾ ਜਿੱਥੇ ਜਾ ਰਹੇ ਆ ਆਪਣੇ ਰਿਲੇਟਿਵ ਕੋਲ ਤੇ ਉਹਨਾਂ ਲਈ ਆ ਜਿਹੜੀ ਸਵੀਟਸ ਲੈਣੇ ਆ ਤਾਂ ਸ਼ਾਪ ਤੋਂ। ਚਲੋ ਬਾਹਰ ਚੱਲਦੇ ਆ, ਆਪਾਂ ਇੱਥੇ ਸ਼ਹਿਰ ਖੜੇ ਸੀ। ਚਲੋ ਯਾਰ ਚੱਲ ਗਏ, ਚੱਲਣਾ ਮੰਮਾ ਨਾਲ? ਚਲੋ ਚੱਲ ਚੱਲ ਚੱਲ।
ਸੱਸੀ ਕਾ ਬੀਬੀ, ਸੱਸੀ ਕਾ ਮੰਮਾ। ਲਿਆ ਕਰੀ ਜਾਂਦੇ ਸੀ ਉੱਥੇ ਰਾਹ ਚ ਕੌਣ ਲਗਾ ਕੱਟੇ ਕੱਟੇ ਕਰੀ ਜਾਂਦੇ ਸੀ ਸਾਰਾ ਕੁਝ। ਖੰਡ ਪਾਟ ਖੁੱਲੇ ਆ। ਅਸੀਂ ਇੱਕ ਇੱਕ ਕੌਲੀ ਫੜੀ ਵਾਸਤੇ ਕਿ ਭੁੱਖ ਹੀ ਨਹੀਂ ਸੀ ਇੰਨੀ, ਉਹਨਾਂ ਨੇ ਖਾ ਲਿਆ ਹਰ ਫਰ ਗਿਆ। ਚੱਲ ਜੋੜ ਕੇ ਤਾਂ ਫੇਰ ਕਿਤੇ ਪੀਜ਼ਾ 버ਗਰ ਆਪਣਾ ਲੈ ਜੇ ਚੱਕ ਕੇ ਨਹੀਂ ਮੁੜ ਕੇ ਥੇ ਹੋਈ ਆ। ਦੇਖੀ ਬਾਤ ਜੀ ਨੂੰ ਕਿਹਾ ਗਿਆ ਨਾ ਕਿ ਬਾਹਰ ਰਸਨ ਲਈ ਆਇਆ ਬੜੀ ਚੀਜ਼ ਆ। ਅੱਗੇ ਮਾਸੀ ਉਹਦੇ ਚੌੜ ਕਰ ਲੱਗ ਗਈ, ਉਹ ਅਸੀਂ ਇੱਥੇ ਬਣਾ ਬਣੂ ਲੈਣੇ ਕੁਛ ਨਾ ਕੁਛ। ਮਾਸੀ ਕਹਿੰਦੀ ਇਹ ਤਾਂ ਆਉਂਦੇ ਕਦੇ ਹੋਰਾਂ ਦੇ ਘਰੇ ਨਹੀਂ ਹੁੰਦੇ, ਤੇਰੇ ਘਰੇ ਤਾਂ ਆਉਂਦੇ ਵੀ ਇਹਦੇ ਬਾਵਾ ਹੀ ਕਹਿੰਦੇ ਆਈਟਮਾਂ ਬਾਵਾ ਕਰ ਦਿੰਦਾ। ਸਹੀ ਗੱਲ ਆ। ਸਮੈਲ ਕੀ ਕਰੀ ਜਾਂਦੇ ਹਰਫ, ਕੀ ਕਰੀ ਜਾਂਦਾ ਹੈ? ਬੂਟ ਦਿਖਾਉਂਦਾ ਨਵੇਂ ਲਿਆਇਆ ਬੂਟ। ਪਤਾ ਨਹੀਂ ਕੀ ਕਹਿੰਦੀ ਹੁਣ ਨਾਨੀ ਜੜੋਤੇ ਨੇ ਗੱਲਾਂ ਨਹੀਂ ਕਰਨੀਆਂ ਹੈ। ਦੱਸਾਂ ਕੀ ਦੱਸਾਂ? ਤੂੰ ਕਹੇਂਗੀ ਸਿਰ ਖਾਣ ਆ ਜਾਂਦੀ ਹੈ ਥੋੜਾ ਜਿਹਾ। ਪੀਲੇ ਰੰਗ ਦੀ ਸੀ ਉਹ ਜੈਕਟ। ਆ ਨਵਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵੀ ਤੇ ਮੇਰੀ ਨਾਨੀ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਲੌਕ ਖੁੱਲਾ ਗੱਡੀ ਦਾ। ਬੀਬੀ ਹਰਪ ਪੰਗੇ ਨਾ ਲਾਏ ਪੁੱਤ, ਉਹਨੂੰ ਅਲਮਾਰੀ ਨੂੰ ਬੰਦ ਕਰ ਦੇ। ਮੇਰੇ ਚ ਲਿਆਉਣ ਵਾਲਾ ਮਿੱਠਾ ਤਾਂ ਚੈੱਕ ਕਰ ਲਈ ਹੈ। ਮੈਂ ਫਿਰ ਬੋਤਲ ਚ ਪਾਉਂ। ਥੋੜਾ ਜਿਹਾ ਘੱਟ ਆ, ਅਸੀਂ ਵੱਧ ਪੀਨੇ ਆ। ਫਿਰ ਮੈਨੂੰ ਆਪਦੀ ਮੁੱਠ ਕੱਢ ਲੈ। ਤੂੰ ਕੱਢ ਲਾ ਦੀ ਟਿੱਕੀ। ਲਾਜ਼ਮੀ ਤੇ ਖਰਚਾ ਵੀ ਪਤਾ ਕਿੰਨਾ ਪੈਂਦਾ। ਖਰਚਾ ਤਾਂ ਆਉਂਦਾ ਫਿਰ ਤੁਹਾਨੂੰ ਪਤਾ ਇਸ ਖਾਣੇ ਪੰਜੀਰੀ ਨਾ ਪੰਜੀਰੀ ਨਹੀਂ ਖਾਂਦੇ ਜੱਟ। ਕੱਢ ਤੇ ਤੂੰ ਡੋਲ ਦੇ ਨਾਲ ਡੋਲ ਦੇਗਾ ਤੂੰ ਡੋਲ ਦੇਗਾ। ਮਾਮਾ ਖਾਊਗਾ ਇੱਥੇ ਕਰ ਲਗਾ ਦੇ, ਇੱਥੇ ਕਰ ਦਿਆਂ ਮੇਰੇ ਤੇ। ਇੱਧਰ ਆ ਜਾਵੇ ਕੁਰਸੀ ਇੱਥੇ ਦਾ ਚਾਹ ਲਿਆਉਣੀ ਆ। ਅੱਛਾ ਗਲਾਸ ਪਾ ਲੈਣਾ ਤਾਂ ਜਿਹੜੇ ਉਹ ਫੜਨ ਵਾਲੇ ਕੱਪ ਆ ਜਿਹੜੇ ਹਰਫ ਨੂੰ ਦਿੰਨੇ। ਅੱਛਾ ਮੈਂ ਧੋਣੀ ਹੈ, ਦੋ ਧੋ ਲਾ। ਦੋ ਲਾ ਤੇਰੇ ਕੱਪਾਂ 'ਚ ਤਾਂ ਬੀਬੀ ਫਰਨੈਲ ਦੀ ਸਮੈਲ ਹੀ ਆਈ ਜਾਂਦੀ ਆ। ਪਤਾ ਨਹੀਂ ਕਿੱਥੇ ਕਿੱਥੇ ਤੂੰ ਫਰਨੈਲ ਸਿੱਟੀ ਬੈਠੀ ਆ। ਮੇਰੇ ਘਰ ਵਾਲੇ ਪੇਟ ਜੇ ਲਿਫਾਫਾ ਕੱਢ ਲਗੇ ਤਾਂ ਵੀ ਫਰਨੈਲ ਦੀ ਸਮੈਲ ਆ ਨਾ ਹੈ। ਕਿਸ ਕੋਈ ਨਾ ਭੇਡਾਂ ਵਾਲੇ ਘਰੇ ਵਿਆਹੀ ਨਾ ਦੋ ਤੀ ਮੈਂ ਤੁਹਾਨੂੰ ਦੱਸਦਾ। ਉਹ ਕਹਿੰਦੀ ਨਾ ਕਿ ਤੁਹਾਡੇ ਤਾਂ ਘਰ ਚੋਂ ਮੈਨੂੰ ਭੇਡਾਂ ਦਾ ਮੁਸਕ ਆਉਂਦਾ। ਅੱਛਾ ਉਹ ਕਹਿੰਦੇ ਕੋਈ ਨਾ ਤੂੰ ਸੰਭਰ ਸੂਰ ਕੇ ਰੱਖਿਆ ਕਰੀ। ਜਦੋਂ 15-20 ਦਿਨ ਉਹਨੇ ਮਹੀਨਾ ਸੰਭਰਿਆ ਸਮਾਰਿਆ, ਉਹਦਾ ਮਗਜ ਤਾਂ ਆਪਦਾ ਮਰ ਗਿਆ। ਕਹਿੰਦੀ ਹੁਣ ਨਹੀਂ ਆਉਂਦੀ ਮਾਲ ਉਹੀ ਘਰੇ, ਮਾਲ ਉਹੀ ਉਹ ਤੁਹਾਨੂੰ ਤਾਂ ਫਲੈਂਡ ਦੀ ਉਹੀ ਆਈ ਜਾਂਦੀ। ਉਹੀ ਕਮਾਈ ਜਾਂਦੀ ਆ। ਕੱਲ ਪਰਸੋਂ ਚੌਥੇ ਤੇਰੀ ਦੋਤੀ ਕਹਿੰਦੀ ਮੈਂ ਤੈਨੂੰ ਗਿਫਟ ਲੈ ਕੇ ਦੇਣਾ ਆਪਦੀ ਬੀਬੀ ਨੂੰ। ਮੈਂ ਕਿਹਾ ਛੱਡ ਪਰਾਂ, ਕੀ ਬੀਬੀ ਨੂੰ ਗਿਫਟ ਲੈ ਕੇ ਦੇਣਾ? ਉਹ ਤਾਂ ਫਰਨੈਲ ਦੀ ਸਮੈਲ ਆਉਣ ਲਾ ਦੂ ਪੇਟੀ ਸਿੱਟ ਕੇ। ਹੁਣ ਪਨੀਰੀ ਖਾ ਆਪਣਾ ਮੇਕ ਹੀ ਛੋਟਾ ਕੋਈ ਰਾਤ ਖਾਲੀ ਰੱਖ ਲਾਂਗੇ ਆਪਾਂ। ਇੱਕ ਹੁਣ ਦੂਜਾ ਮੇਕ ਲੈ ਇਹਨਾਂ ਤੇ ਆ ਮਿਸਤਰੀ ਲੱਗੇ ਤਾਂ ਪਿਆ, ਇਹਨਾਂ ਤੋਂ ਬਣਵਾ ਲਾਂਗੇ। ਕੰਮ ਤਾਂ ਚਲਾ ਲਿਆ। ਨਹੀਂ ਹੋ ਪਿਆਗਾ ਉਹਦੇ ਤੇ ਲਾ ਮਿਸਤਰੀ ਬਣਾ ਦੂ। ਦਲੌਰੇ ਇੱਕ ਆਪਣਾ ਉਹਦਾ ਵੀ ਨਰਮੇ ਦਾ ਬੀਜ ਦੇ ਕੇ ਗਏ ਸੀ ਉਹ, ਹਨਾ? ਹਾਂ
ਨਰਮੇ ਦੇ ਵਿੱਚ ਨਿਕਲ ਗਿਆ ਮਾਮਾ ਉਹ ਦੇ ਕੇ ਗਏ ਸੀਗਾ ਕਾਰਡ, ਉਹ ਕਾਰਡ ਦੇ ਉੱਤੇ ਚਾਉਣੇ ਦੀ ਚਾਉਣੇ ਤੇ ਪਤਾ ਨਹੀਂ ਕਿੰਨੀਆਂ ਘੜੀਆਂ ਤੇ ਕਿੰਨੇ ਉਹ ਕਈ ਚੀਜ਼ਾਂ ਲਿਖੀਆਂ ਸੀ। ਉਹ ਕਹਿੰਦੇ ਤੂੰ ਉੱਥੇ ਆ ਜੀ ਤੇ ਮੈਂ ਉੱਥੇ ਜਾਏਗੀ। ਹਾਂ ਨਹੀਂ ਉਹ ਆਪਾਂ ਨੂੰ ਮੈਂ ਉਦੋਂ ਇੱਥੇ ਹੀ ਹੁੰਦੀ ਸੀ ਨਾ, ਪੜ੍ਹਦੀ ਹੁੰਦੀ ਸੀ ਤੇ ਕੱਪ ਉਦੋਂ ਦੇਖ ਗਏ ਤੇ ਕੱਪ ਇੰਨੇ ਮਜ਼ਬੂਤ ਆ, ਇੰਨੇ ਸਾਲ ਹੋ ਗਏ। ਮੈਂ ਛੋਟੀ ਹੁੰਦੀ ਨਰਮੇ ਦੇ ਬੀਜ ਨਾਲ ਦੇਖ ਗਏ ਸੀ ਕੱਪ ਤੇ ਟੁੱਟੇ ਨਹੀਂ। ਉਹ ਜਿਹੜਾ ਮਾਰਦੇ ਸੀ ਕਿਹੜੀ ਹੁੰਦੇ ਗਏ ਨਰਮਾ ਵੀ ਸੋਹਣਾ ਸੀ। ਨਰਮ ਲੈ ਮਾਮਾ ਨਾ ਬਸ ਲੈ ਲਾ ਲੈ ਲਾ ਤੇਰੇ ਕੱਟ ਲੈ ਬਸ ਤੇ ਹੋਰ ਲੈ ਬੀਬੀ ਤੂੰ ਵੀ ਚੱਕ ਲੈ ਕੇ ਟੁਕੜਾ। ਬੀਬੀ ਤਾਂ ਖਾਂਦੀ ਹੁੰਦੀ ਆ, ਚੱਕ ਲੈ ਬਸ ਖਾ ਲਾ ਕੋਈ ਪਾਰਟੀ ਲਿਆ ਜਾ ਭੱਜ ਆ ਸ਼ਰਮ ਬੱਦੀ ਜਾ ਭੱਜ। ਖਾ ਲੈ ਪੁੱਤ ਤੂੰ ਵੀ ਆਹ ਹੁਣ ਤਾਂ ਨਹੀਂ ਪਲਾਨ ਦੀ ਆਉਂਦੀ, ਮੇਰਾ ਕਿੱਦਾਂ ਦਾ ਡੱਬਾ ਮੋਟੀ ਤੇ ਰੱਖਿਆ। ਲੱਗਦੇ ਆਉਂਦੇ ਉਹ ਤਾਂ ਲੱਗਦੇ ਆਉਂਦੇ। ਹਲਕਾ ਬਹੁਤ ਲੱਗਿਆ, ਪਹਿਲਾਂ ਫੁੱਲ ਲੱਗ ਜਾਂਦੇ ਆਪਾਂ ਪਿੱਛੇ ਲੱਗਦੇ ਆ ਨਾ। ਚੰਗਾ ਬੀਬੀ ਚੱਲ ਠੀਕ ਹੈ ਦਰਾਵਰ ਸਿੰਘ, ਪਾਸੇ ਤੂੰ ਕਰ ਲੈ। ਠੀਕ ਹੈ ਚੱਲ ਠੀਕ ਹੈ ਬੀਬੀ, ਠੀਕ ਹੈ ਚੱਲ ਆ ਜਾਓ। ਠੀਕ ਹੈ ਚੰਗਾ ਬਾਏ ਮਮਾ। ਚੱਲ ਠੀਕ ਹੈ ਬੀਬੀ, ਚੰਗਾ ਚੰਗਾ ਮਮਾ ਬਾਏ ਨਾ ਕਲਿਆਰ ਜੀ। ਓਕੇ ਬੀਬੀ, ਠੀਕ ਹੈ ਦਰਾਵਰ ਸਿੰਘ ਜੀ। ਚੰਗਾ ਹੌਲੀ ਤੁਰ ਪਾ।